आ गया आ गया जी भाई, काफी टाइम तो वेट कर रहे हैं यार। नहीं असि नहीं वेट कर रहे, ये वेट कर रहे हैं। ये तो प्रकार अपना पूरा घेंट बनाया पिया, पूरे यार मित्र भरा अपने नानका मेल नानका मेल पूरा इकट्ठा होया पिया, पूरा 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 रिश्तेदार अपने वो आ गए यार। कोई एक तो रह गए हुणे यार, तो सवेरे आ जाणगे। बाई को खड़े बाई का जोड़ा यार, मैं आवाज इतना सताई लेना बंदे लत्त मार मार ठा के लिया सारे। हेलो यार, वेलकम टू न्यू ब्लॉग। अखा च पूरी नींद है, चक्कर ये है भी तीन चार दिन हो गए सुते नहीं गए। तो जेड़ा भाई सवेरे सवेरे कदम मंडी च सब्जी लैन आया, उन्होंने पता सवेरे उठ के ठंड च जाना यार। ओए होए होए आ सारे ढेर होए पे बंदे। इन्हों ने सवेरे मैं उठाया। अच्छा तो यह कहना मैंने टट्टी आई है, मैंने गुरु हो गया फेमस यार। हजे परची पुर्ची दे रखी है यार, समान वगैरह कढ़ी जाते हैं, इन्ना घूम फिर के मेला देखते हैं। मतलब ना चाबी तो तूने खड़ा मैं काम यार सवेरे सवेरे आटा ले चाबी फिर मंगी जाता गड्डी दी चाबी मंगी जाता गड्डी च सोन नू सोना नहीं चलेंगे हुण समान लैके फिर ही चलेंगे। चक हूं लै कर टेस्ट कोई बढ़िया आ खा के ना खा के क्वालिटी भी हैगी है ना ठंडा हो कोल्ड स्टोर वाले बाई को खड़े बाई का जोड़ा यार मैं आवाज इतना सताई लेना चल मुली पूरियां सब्जी देख के ना वधिया रंग चढ़ा है। ये पीतांबर जोशी जी वेरी गुड बहुत बढ़िया है ना। वैसे यार मलोट की सब्जी मंडी च पहला भी मैं दो तीन बारी आया, तो अगे पहला आए थे जिम्मे चाहे रात की रोटी खाधी होंगी है सवेरे सवेरे आने फिर भी ना इतने जे देख के भुख जी लग जाती है। तो आ भाई लाँगा इतने पूरियां, तो पूरियां मतलब ये है भी आटे दनिया होंगे तो बड़ी स्पैशल है, तो रेट भी बड़ा घेंट रखे हुआ 20 रुपए च तीन पूरियां मैदे वाली भी ला दिता, पर देख के ना जीजा कर जाता। तो मेरी आवाज़ के ना थोड़ा चेंजिंग जहा हो दो तीन दिन हो गए, चाह भी नहीं पीती पानी जे करना ना ठंडा पानी जहाँ पी लिया है। यार जे तुम मलोट की सब्जी मंडी जाने तो टेस्ट जरूर करो यार, बड़ी घेंट थी। हाँ क्वालिटी जिमें आप घर खाने ना बस वो जी गलबात ही होंगी है। आप टेस्ट करा यार, हजे टाइम पता की है टाइम बटवा 4:30 5 बजे होने है ना, फिर भी वेख के भुख जी लग गई थी। खावे वो बैठे नाल उधर आप जी सब्जी की परची देनी सी परची तो देती सी, वो इन्हें समान समून कढ़ूगा तो उदू पहले आप थोड़ा थोड़ा टेस्ट करिए है ना। तो टेस्ट जरूर करो यार एक बार आके बाई को इतने। हाँ भाई साहब नहीं कले खा रहे, ये भाई साहब कहते भी घर की लड़ूगी, बहर का तलिया खाना रोकया। आ साडे मिक धवन जी है, ये साडे गोरू जी, ये गोरू जी रेलवे वाले वजदे है, ये टिकटा वाले वजदे है जी, ये अपने ब्लॉगर जिम्मी धवन जी। चुको मैं फट जाए आलू डिगन गया
ਖੜੇ ਖੜੇ ਆਲੂ ਯਾਰ ਬਾਹਰ ਕੱਢਣਾ ਕਿਉਂ ਗੱਡੀ ਲੈ ਚਲੋ ਬਸ ਨਹੀਂ ਤੋਲਿਆ ਇਧਰੋਂ ਖੋਲ ਲਾ ਡਿੱਗੀ ਚਾਬੀ ਲੱਗ ਗਈ ਸਹੀ ਹੈ ਯਾਰ ਗੁਰੂ ਕੰਮ ਵਾਲਾ ਬੰਦਾ ਯਾਰ ਚਾਹ ਪੀਵਾਂਗੇ ਨਾਸ਼ਤਾ ਤਾਂ ਕਰ ਲਿਆ ਸੀ ਹੁਣ ਚਾਹ ਪੀਵਾਂਗੇ ਯਾਰ ਐਕਚੁਅਲੀ ਪਤਾ ਕੀ ਹੈ ਸਾਨੂੰ ਇਹ ਸਮਾਨ ਦੀ ਜ਼ਰੂਰਤ ਸੀਗੀ 18 ਤਰੀਕ ਨੂੰ ਸੋਮਵਾਰ ਨੂੰ ਅਤੇ ਅੱਜ ਹਜੇ ਸ਼ਨੀਵਾਰ ਹੋਇਆ ਇਹ ਲੈਣ ਦਾ ਰੀਜ਼ਨ ਇਹ ਸੀਗਾ ਵੀ ਯਾਰ ਕੱਲ੍ਹ ਨੂੰ ਤਾਂ ਐਤਵਾਰ ਨੂੰ ਮੰਡੀ ਬੰਦ ਹੁੰਦੀ ਹੈ ਹੈ ਨਾ ਵੀ ਅੱਜ ਹੀ ਲੈ ਕੇ ਰੱਖ ਲਈਏ ਯਾਰ ਮੁੜ ਕੇ ਕੱਲ੍ਹ ਨੂੰ ਦਿੱਕਤ ਹੋ ਜਾਣੀ ਸੀਗੀ ਅਤੇ ਹੁਣ ਆਹ ਸਮਾਨ ਆਪਾਂ ਰੱਖ ਲਿਆ ਇੱਕ ਗੱਡੀ 'ਚ ਦੂਸਰੀ 'ਚ ਰੱਖਦੇ ਹਾਂ ਸਮਾਨ ਹੋਰ ਪਿਆ ਅਤੇ ਉਹ ਥੋੜ੍ਹੀ ਦੇਰ ਹੋਰ ਲੱਗੂਗੀ ਯਾਰ ਉਸ ਤੋਂ ਬਾਅਦ ਚੱਲਾਂਗੇ ਆਪਾਂ ਯਾਰ ਅੱਜ ਦੇ ਨਾ ਅੱਜ ਦੇ ਵਲੋਗ 'ਚ ਕਾਫੀ ਯਾਰ ਚੀਜ਼ਾਂ ਐਡ ਹੋਣੀਆਂ ਇਸ ਤੋਂ ਬਾਅਦ ਘਰ ਆਪਣੇ ਯਾਰ ਇੱਕ ਸੁਖਮਨੀ ਸਾਹਿਬ ਦਾ ਪਾਠ ਵਗੈਰਾ ਰਖਾਇਆ ਹੋਇਆ ਹੈ ਨਾ ਹੋਰ ਬਥੇਰੇ ਕੰਮ ਹੈ ਜਿਵੇਂ ਜਿਵੇਂ ਹੈਗਾ ਸ਼ਡਿਊਲ ਅੱਜ ਦਾ ਯਾਰ ਸ਼ੇਅਰ ਹੋਊਗਾ ਕੋਈ ਚੱਕਰ ਵਾਲੀ ਗੱਲ ਨਹੀਂ ਗੀ ਆ ਬਾਈ ਖੜੇ ਆ ਸਾਰੇ ਨਾਲ ਪ੍ਰਸ਼ਾਦ ਲੈ ਲਓ ਬਈ ਪ੍ਰਸ਼ਾਦ ਲੈ ਲਓ ਲੈ ਲਓ ਭਾਈ ਲੈ ਲਓ ਘਰੇ ਯਾਰ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਹੋਇਆ ਸੀਗਾ ਅਤੇ ਨਹਾ ਨਹੂ ਕੇ ਨਾ ਹੁਣ ਥੋੜ੍ਹਾ ਜਿਹਾ ਫਰੈਸ਼ ਜਿਹਾ ਹੋਏ ਸੀ ਵਧੀਆ ਅਤੇ ਆ ਬਾਈ ਛੱਡ ਕੇ ਆਏਗਾ ਜਾ ਕੇ ਮੈਂ ਤਾਂ ਇੱਥੇ ਘਰੇ ਹੀ ਹਾਂ ਅਤੇ ਹਜੇ ਲੈ ਕੇ ਆ ਰਹੇ ਆ ਅਤੇ ਥੋੜ੍ਹੀ ਦੇਰ ਤੱਕ ਬਸ ਜਾਣਗੇ ਠੀਕ ਆ ਹਾਂਜੀ ਕਿੱਥੇ ਛੱਡ ਕੇ ਆਉਣਾ ਅਸੀਂ ਗੁਰਦੁਆਰਾ ਸਾਹਿਬ ਹੈ ਦਾਨੇ ਵਾਲੇ ਅੱਛਾ ਠੀਕ ਆ ਠੀਕ ਆ ਬਸ ਆ ਗਏ ਹੁਣ ਬਸ ਕੋਈ ਨਾ ਇੱਕ ਉੱਧਰ ਲਾਈ ਉਹ ਨੈਚੁਰਲ ਲਾਈ ਬਸ ਆਹ ਦਿਖਾਓ ਥੋੜ੍ਹਾ ਚਿੰਡਾ ਹੁਣ ਉੱਥੇ ਹੁਣ ਯਾਰ ਥੋੜ੍ਹੀਆਂ ਯਾਰ ਰੌਣਕਾਂ ਲੱਗਣੀਆਂ ਸਟਾਰਟ ਹੋਈਆਂ ਇੱਧਰ ਰਾਹੁਲ ਵੀ ਆ ਗਿਆ ਇੱਧਰ ਆਪਣਾ ਸੁੱਖੀ ਭਰਾ ਵੀ ਆ ਗਿਆ ਅਤੇ ਹੁਣ ਵਿਆਹ ਵਾਲਾ ਮਾਹੌਲ ਜਿਹਾ ਬਣਿਆ ਪਿਆ ਪੂਰਾ ਘੈਂਟ ਬਸ ਜਿਵੇਂ ਜਿਵੇਂ ਇਕੱਠੇ ਹੋਈ ਜਾਂਦੇ ਆ ਸ਼ਾਮ ਤੱਕ ਹੋਰ ਰਿਸ਼ਤੇਦਾਰ ਵੀ ਆ ਜਾਣੇ ਆ ਯਾਰ ਹੈ ਨਾ ਅਤੇ ਫਿਰ ਪੂਰਾ ਘੈਂਟ ਕੰਮ ਹੋ ਜਾਊਗਾ ਬਸ ਆਈ ਜਾਂਦੇ ਹੌਲੀ ਹੌਲੀ ਸਾਰੇ ਘਰ ਦਾ ਫੰਕਸ਼ਨ ਜਦੋਂ ਹੁੰਦਾ ਨਾ ਉਦੋਂ ਮਤਲਬ ਖਾਣ ਪੀਣ ਦਾ ਕੋਈ ਟਾਈਮ ਨਹੀਂ ਹੁੰਦਾ ਹੈ ਨਾ ਅਤੇ ਜਿਹਦੇ ਜਿਹਦੇ ਘਰ ਹੋਇਆ ਹੋਣਾ ਉਹਨੂੰ ਤਾਂ ਪਤਾ ਯਾਰ ਬਾਈ ਅਤੇ ਸਵੇਰ ਦੇ 4 ਵਜੇ ਦਾ ਉੱਠਿਆ ਹੋਇਆ ਜਿਵੇਂ ਸਬਜ਼ੀ ਮੰਡੀ ਵਗੈਰਾ ਗਏ ਸੀਗੇ ਅਤੇ ਉਦੋਂ ਕੁਛ ਨਹੀਂ ਖਾਇਆ ਯਾਰ ਉਸ ਤੋਂ ਬਾਅਦ ਵੀ ਬਸ ਕੰਮ ਧੰਦੇ 'ਚ ਅਤੇ ਹੁਣ ਟਾਈਮ ਹੋ ਗਿਆ ਘੱਟੋ ਘੱਟ 5 ਵਜ ਗਏ ਸਮਥਿੰਗ ਹਾਂ 5 ਵਜ ਗਏ ਹੁਣ ਰੋਟੀ ਖਾਣ ਲੱਗੇ ਯਾਰ ਰੋਟੀ ਰੋਟੀ ਖਾ ਕੇ ਯਾਰ ਸਰੀਰ ਨੂੰ ਵੀ ਕੁਛ ਚਾਹੀਦਾ ਯਾਰ 4-5 ਦਿਨ ਹੋ ਗਏ ਕੰਮ ਕਰਦੇ ਨੂੰ
ਤੇ ਰੋਟੀ ਰੋਟੀ ਖਾਂਦੇ ਆ ਯਾਰ ਹਨਾ ਤੇ ਉਸ ਤੋਂ ਬਾਅਦ ਹਜੇ ਭਾਤੀਆਂ ਦਾ ਸਵਾਗਤ ਕਰਨਾ ਇੱਥੇ ਭਾਤੀ ਆਉਣਗੇ ਆਪਣੇ ਨਾਨਕਾ ਮੇਲ ਆਊਗਾ ਪੂਰਾ ਤੇ ਲਵਾਂਗੇ ਅਗਲਾ ਸ਼ੋਟ ਲਵਾਂਗੇ ਆਪਾਂ ਭਾਤੀਆਂ ਨਾਲ ਲਵਾਂਗੇ ਯਾਰ ਤੁਹਾਨੂੰ ਦਿਖਾਵਾਂਗੇ ਪੂਰਾ ਆ ਗਏ ਇੱਥੇ ਪੂਰਾ ਮਾਹੌਲ ਸਜੂਗਾ ਘੈਂਟ ਹਨਾ ਬਿਲਕੁਲ ਜੀ ਬਿਲਕੁਲ ਰੋਟੀ ਪਾਣੀ ਖਾ ਲਈਏ ਯਾਰ ਉਸ ਤੋਂ ਬਾਅਦ ਆਪਾਂ ਮਿਲਦੇ ਹਾਂ ਹਨਾ ਆ ਗਿਆ ਜੀ ਬਾਈ ਕਾਫੀ ਟਾਈਮ ਤੋਂ ਵੇਟ ਕਰ ਰਹੇ ਹਾਂ ਯਾਰ ਨਹੀਂ ਅਸੀਂ ਨਹੀਂ ਵੇਟ ਕਰ ਰਹੇ ਇਹ ਵੇਟ ਕਰ ਰਿਹਾ ਇਹ ਤੁਹਾਡਾ ਭਰਾਵਾ ਘੱਟੋ ਘੱਟ 3-4 ਘੰਟੇ ਵੇਟ ਕਰਵਾਇਆ ਹੈਗਾ ਤੇ ਹੁਣ ਨਾਨਕਾ ਮੇਲ ਅੰਦਰ ਚੱਲਿਆ ਠੀਕ ਹੈ ਬਾਈ ਨਹੀਂ ਭਲਵਾਨੀ ਕਿਤੇ ਬਲੋਰਾ ਭਲਵਾਨੀ ਕਿਹੜੀ ਖੜ ਜਾ ਤੇ ਆ ਚੱਲਿਆ ਬਾਈ ਇਹ ਵੀ ਮਾਮਾ ਜੀ ਆਪਣੇ ਇਹ ਤਾਂ ਇੱਥੇ ਹੀ ਸੀ ਆਪਣੇ ਨਾਲ ਪਰ ਅੱਜ ਭਲਵਾਨੀ ਕਿਹੜੀ ਮਰਨਗੇ ਇਹ ਆਪਣੇ ਭਰਾ ਠੀਕ ਹੈ ਬਾਈ ਹਾਂ ਮੰਮੀ ਹਾਂ ਆ ਗਿਆ ਆ ਗਿਆ ਦੋ ਮਿੰਟ ਚ ਆ ਗਿਆ ਬਲੌਗ ਚੱਲੀ ਜਾਂਦਾ ਆਪਣਾ ਕੋਈ ਚੱਕਰ ਵਾਲੀ ਗੱਲ ਨੀ ਮੋਸਟਲੀ ਨਾ ਜਿੰਨੇ ਵੀ ਰਿਸ਼ਤੇਦਾਰ ਆਪਣੇ ਉਹ ਆ ਗਏ ਯਾਰ ਕੋਈ ਇੱਕ ਤੋਂ ਰਹਿ ਗਏ ਹੁਣੇ ਯਾਰ ਉਹ ਸਵੇਰੇ ਆ ਜਾਣਗੇ ਕੋਈ ਚੱਕਰ ਵਾਲੀ ਗੱਲ ਐ ਵੀ ਹੁਣ ਵਿਆਹ ਵਾਲਾ ਮੋਲ ਪੂਰਾ ਸੱਜ ਗਿਆ ਯਾਰ ਤੇ ਨਜ਼ਾਰੇ ਬੰਨੇ ਪਏ ਆ ਇਸ ਟਾਈਮ ਮੇਰਾ ਐਨਰਜੀ ਲੈਵਲ ਹੈ ਨਾ ਜਿਹੜਾ ਪੂਰਾ ਆਪਾਂ ਜਾਈਏ ਨਾ ਤੇ ਮੋਸਟਲੀ ਆ ਗਏ ਅੰਦਰ ਯਾਰ ਨਾਨਕਾ ਮੇਲ ਜਿਹੜਾ ਪਾਤੀਏ ਬਾਈ ਪਾਤੀਏ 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 ਹੁਣ ਪਾਤ ਹੁਣ ਨਹੀਂ ਹੁਣ ਪਾਤ ਭਰਤਾ ਹੁਣ ਪਾਰੇ ਪੈਂਦੇ ਆ ਪਾਣੀ ਦੇ ਕੱਪੜੇ ਵਾਲੇ ਸਾਡੇ ਨਾਲ ਬਹੁਤ ਅਸੀਂ ਭਾਈ ਕੋਈ ਧੱਕਾ ਨਹੀਂ ਕੀਤਾ ਬਾਈ ਸਾਰੇ ਕੱਪੜੇ ਤੇ ਅੱਜ ਦੇ ਵਲੌਗ ਨੂੰ ਆਪਾਂ ਇੱਥੇ ਫਿਨਿਸ਼ ਕਰੀਏ ਜਿਹੜਾ ਅੱਜ ਦਾ ਸ਼ਡਿਊਲ ਸੀਗਾ ਸਵੇਰੇ 4 ਵਜੇ ਤੋਂ ਲੈ ਕੇ ਟਾਈਮ ਕਿੰਨਾ ਹੋਇਆ ਹੁਣ 10 ਵਜੇ ਬਾਈ ਕੱਲ ਵੀ ਨਹੀਂ ਨੀਂਦ ਪੂਰੀ ਹੋਈ ਅੱਜ ਵੀ ਨਹੀਂ ਹੋਏਗੀ ਹੁਣ ਮੈਂ ਸੌਣ ਲੱਗਿਆ ਭਰਾ ਯਾਰ ਭਰਾ ਆਪਣੇ ਸਾਰੇ ਅੱਜ ਅੱਜ ਨਾ ਵਿਆਹ ਵਾਲਾ ਪੂਰਾ ਮਾਹੌਲ ਸਜਿਆ ਪਿਆ ਆ ਪਿਛਲੇ ਪਾਸੇ ਦੇਖ ਸਕਦੇ ਹੋ ਭਰਾ ਘਰ ਆਪਣਾ ਪੂਰਾ ਘੈਂਟ ਬਣਿਆ ਪਿਆ ਪੂਰੇ ਯਾਰ ਮਿੱਤਰ ਭਰਾ ਆਪਣੇ ਨਾਨਕਾ ਮੇਲ ਨਾਨਕਾ ਨਾਨਕਾ ਮੇਲ ਪੂਰਾ ਇਕੱਠਾ ਹੋਇਆ ਪਿਆ ਪੂਰਾ ਪੂਰਾ ਆਪਾਂ ਅਗਲੇ ਬਲੌਗ ਚ ਮਿਲਦੇ ਹਾਂ ਬਾਈ ਯਾਰ ਠੀਕ ਹੈ ਤੇ ਯਾਰ ਹੁਣ ਇਜਾਜ਼ਤ ਦਿਓ ਬਾਈ ਠੀਕ ਹੈ ਹੁਣ ਯਾਰ ਸਵੇਰੇ ਮੈਂ 4 ਵਜੇ ਦਾ ਉੱਠਿਆ ਹੋਇਆ ਤੇ ਹੁਣ ਨੀਂਦ ਬਹੁਤ ਜ਼ਿਆਦਾ ਆਈ ਜਾਂਦੀ ਹੈ ਯਾਰ ਤੇ ਗਲੇ ਚੋਂ ਆਵਾਜ਼ ਨਹੀਂ ਆਈ ਜਾਂਦੀ ਗੀ ਠੰਡੇ ਪਾਣੀ ਨਾਲ ਮੈਨੂੰ ਲੱਗਦਾ ਥੋੜ੍ਹੀ ਐਲਰਜੀ ਬਾਈ ਯਾਰ ਆਪਾਂ ਸਵੇਰੇ ਮਿਲਦੇ ਹਾਂ ਯਾਰ ਠੀਕ ਹੈ ਭਰਾ ਓਕੇ